अस्सलाम वालेकुम जी, मैं हाँ तो अपना होस्ट बाबा जी, और मैं कहूँगा कि आई एम बैक। मैं एक बार फिर आ गया ठा करके, तो नाल असी अज प्रोमिस करके गए सी कि सिंघपुरे तो सिंह इज़ बैक इन सिंघपुरा, वो जरूर असी करांगे। तो साड़ी एपीसोड जड़ी है इन जल्दी ना लगे कि शेयर कर दो, कल तुसी रिकॉर्ड इन शेयर किया, तुहाडी बहुत मेहरबानी, तुहाडा सारिआं दा प्यार मुहब्बत। मेरे नाल ऑस्ट्रेलिया मेलबर्न तो आए हुए सरदार निशान सिंह जिहड़े ने वो आए हुए ने, और असी रल के लाहौर का कल्चर एंड हैरीटेज जिहड़ा एक्सपलोर कर रहे हैं, और असी कोशिश कर रहे हैं कि ज़्यादा तो ज़्यादा जिहड़े लोग ने उत्थे तक पहुँचन, और ज़्यादा तो ज़्यादा लोग जिहड़े आ लाहौर का कल्चर एंड हैरीटेज जिहड़ा वो देखन। तो आ जाओ फिर सरदार जी। हाँ जी, निशान सिंह आ गए वापस जी, कह लो तुसी सिंघपुरे दे विच। आपां वादा करके गए सी कि असी लस्सी ते दुध और दही दे पेड़े खाने हैं, ठीक है जी। हाँ जी, वाहिगुरू जी का खालसा, वाहिगुरू जी की फतेह सारिआं नूं। हाँ जी, बहुत बहुत धन्नवाद आ कल जिन्हां ने वेखी है वीडियो। असी इन्हां वीरां नूं वादा करके गए सीगे कल भी जरूर आवांगे, ते उसे वादे दे मुताबक असी अज पहुंच गए हां समय सिर। ब्रेकफास्ट नहीं कीता अज कहिंदे लस्सी पी के ही सौणा वा, ते हुण लस्सी दे विच मलाई नाल पेड़े चलणगे। हुण असीं तुहानूं कल्ले कल्ले नूं खवा तां नहीं सकदे, पर कोशिश करिओ साडे वाला स्वाद लैण दी, असीं स्वाद लवांगे ते तुसीं वी इंजॉय करिओ। ते आ जाओ आपां चलीए, आ फड़ो भाई तुसीं अपनी जिम्मेवारी। हाँ जी जी, असीं पहुँच गए हैं दोबारा, और असीं सिंघपुरा वां इस वेले, और सिंह इज़ बैक इन सिंघपुरा जिहड़ी साडी एपीसोड सी उहदे मुतलक असीं गल कर रहे सी। मैं कहूँगा कि साडे कोल बड़ी माण दी गल है कि साडे जिहड़े मेहमान ने ऑनरेबल साडे रिस्पैक्टिड जिहड़े गैसट है, उन्होंने कल इत्थे प्रोमिस किया कि असीं कल नूं आवांगे, कल नूं आ के असीं आपां लस्सी जिहड़ी इत्थे छकांगे, ते पहुँच गए उस जगह दे उत्ते दुबारा। आ जाओ हाँ जी जी, लाहौर दी लस्सी जिहड़ी कि मशहूर लस्सी है, मैं कहूँगा कि ਇਹਦਾ ਜੋੜ ਕੋਈ ਨਹੀਂ, ਜਾਂ ਗੁਜਰਾਂਵਾਲਾ ਦੇ ਜਾਂ ਲਾਹੌਰ, ਅਤੇ ਨਾਲ ਦੀ ਨਾਲ ਹੀ ਬਕਾਇਦਾ ਤੁਹਾਨੂੰ ਮਿਲਣਗੇ ਖਾਲਿਸ ਖੋਏ ਦੇ ਪੇੜੇ। ਔਰ ਇਹ ਸਾਰੀਆਂ ਸੁਗਾਤਾਂ ਤੁਹਾਨੂੰ ਸਿਰਫ ਮਿਲਦੀਆਂ ਨੇ ਕਿੱਥੇ, ਸਿੰਘਪੁਰਾ ਚੌਕ ਦੇ ਵਿੱਚ ਆ ਜਾਓ, ਅਤੇ ਸਿੰਘਪੁਰਾ ਚੌਕ ਦੇ ਵਿੱਚ ਤੁਸੀਂ ਗੋਸੀਆ ਮਿਲਕ ਸ਼ਾਪ 'ਤੇ ਆਓਗੇ, ਅਤੇ ਤੁਹਾਨੂੰ ਉੱਥੇ ਇਹ ਸਾਰੀਆਂ ਜਿਹੜੀਆਂ ਤੁਹਾਨੂੰ ਸਾਫ਼ ਸੁਥਰੀਆਂ ਨੀਟ ਐਂਡ ਕਲੀਨ, ਮੈਂ ਕਹਾਂਗਾ ਕਿ ਚੀਜ਼ਾਂ ਜਿਹੜੀਆਂ ਤੁਹਾਨੂੰ ਖਾਣ ਨੂੰ ਮਿਲਣਗੀਆਂ। ਕਿ ਪੰਜਾਬ ਦਾ ਉਹ ਵਿਰਸਾ ਜਿਹੜਾ ਕਿ ਆਸਤਾ ਆਸਤਾ ਅਲੋਪ ਹੋ ਰਿਹਾ, ਉਹਦੇ ਮੁਤਲਕ ਅਸੀਂ ਗੱਲ ਕਰ ਰਹੇ ਹਾਂ। ਲਓ ਜੀ, ਇਹ ਲੱਸੀ ਹੋ ਰਹੀ ਹੈ ਤਿਆਰ ਇੱਥੇ, ਠੀਕ ਹੈ ਜੀ। ਆਹ ਦੇਖ ਲਓ ਜੀ, ਗੜਵੇ 'ਚ ਲੱਸੀ ਤਿਆਰ ਹੋ ਰਹੀ ਹੈ, ਔਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਇਸ ਪਾਸੇ ਦੇਖੋ, ਸਾਡੇ ਆਹ ਖੋਏ ਦੇ ਪੇੜੇ ਸਾਡੇ ਪਏ ਹੋਏ ਹੈ, ਆਹ ਖੋਇਆ ਔਰ ਸਾਡੇ ਪੇੜੇ ਜਿਹੜੇ ਹੈ ਅਸੀਂ ਸਰਵ ਕਰਨੇ ਆ ਨਾਲ ਨਾਲ, ਠੀਕ ਹੈ ਜੀ। ਭਾਅ ਜੀ ਸਾਡੇ ਹੋਸਟ ਹੈ ਜੀ, ਦੁਕਾਨਦਾਰ ਜਿਹੜੇ ਨੇ ਗੋਸੀਆ ਮਿਲਕ ਸ਼ਾਪ ਵਾਲੇ, ਨਾਲ ਹੀ ਨਾਲ ਇਹਨਾਂ ਨੇ ਬਰਫੀ ਬਣਾ ਕੇ ਰੱਖੀ ਹੋਈ ਹੈ ਖਾਲਸ ਖੋਏ ਦੀ, ਔਰ ਨਾਲ ਹੀ ਨਾਲ ਇਹਨਾਂ ਨੇ ਪੇੜੇ ਬਣਾ ਕੇ ਰੱਖੇ ਹੋਏ ਹੈ। ਇਹਨਾਂ ਦੀ ਬਰਫੀ ਜਿਹੜੀ ਹੈ ਬਹੁਤ ਮਸ਼ਹੂਰ ਹੈ, ਬਿੱਲਾ ਮਿਲਕ ਸ਼ਾਪ ਦੇ ਨਾਮ ਤੋਂ ਵੀ ਹੈ, ਲੇਕਿਨ ਗੋਸੀਆ ਮਿਲਕ ਸ਼ਾਪ ਇਹਨਾਂ ਦਾ ਜਿਹੜਾ ਉਹ ਜ਼ਿਆਦਾ। ਅੱਛਾ ਜੀ, ਠੀਕ ਹੋ ਗਿਆ ਜੀ। ਔਰ ਉਸ ਤੋਂ ਬਾਅਦ ਲਓ ਜੀ ਭਾਅ ਜੀ, ਸਾਡੀ ਪਾ ਦਿਓ ਲੱਸੀ, ਕਰ ਦਿਓ ਤਿਆਰ ਸਾਡੀ ਲੱਸੀ ਨੂੰ। ਲਓ ਜੀ, ਅਸੀਂ ਆਦਰ ਰੜਕਾ ਜਿਹਨੂੰ ਕਹਿੰਦੇ ਹੈ, ਸਾਡਾ ਤਿਆਰ ਹੋ ਰਿਹਾ, ਔਰ ਅਸੀਂ ਲੱਸੀ ਜਿਹੜੀ ਹੈ ਇੰਜੋਏ ਕਰਨ ਲਈ ਜਾ ਰਹੇ ਹਾਂ। ਨਿਸ਼ਾਨ ਸਿੰਘ ਵੀਰ ਜੀ ਵੀ ਲਾਹੌਰ ਦੀ ਜੀ, ਕਿਉਂ ਜੀ, ਲਾਹੌਰ ਦੇ ਖਾਣਿਆਂ ਬਾਰੇ ਤੁਸੀਂ ਕੀ ਕਹੋਗੇ ਜੀ? ਜਿੱਦਾਂ ਲਾਹੌਰ ਦੇ ਖਾਣਿਆਂ ਦੇ ਹੁਣ ਥੋੜਾ ਚਿਰ ਤੱਕ ਤੁਹਾਨੂੰ ਅਪਡੇਟ ਦਿੰਦੇ ਹਾਂ ਪੂਰੀ, ਅਸੀਂ ਤਾਂ ਪੂਰੇ ਜੀਭ ਫੇਰ ਰਹੇ ਹਾਂ ਬੁੱਲਾਂ ਦੇ ਉੱਤੇ, ਤੇ ਥੋੜਾ ਜਿਹਾ ਬਚ ਕੇ ਰਹੀਦਾ ਵਾ ਸਟਰੀਟ ਫੂਡ ਤੋਂ, ਪਰ ਇੱਥੇ ਆ ਕੇ ਅਸੀਂ ਆਪਣੇ ਆਪ ਨੂੰ ਰੋਕ ਨਹੀਂ ਪਾਏ। ਅਸੀਂ ਕੱਲ ਆਏ ਸੀਗੇ ਤੇ ਇਹਨਾਂ ਨਾਲ ਵਾਅਦਾ ਕਰਕੇ ਗਏ ਸੀ, ਤੇ ਇਹ ਖਾਣਾ ਹੀ ਖਾਣਾ ਵਾ, ਤੇ ਔਰ ਜਿੱਦਾਂ ਤੁਸੀਂ ਦੇਖ ਰਹੇ ਹਾਂ ਕਿ ਜਿੰਨੇ ਇੱਥੇ ਲੋਕ ਆ ਰਹੇ ਆ ਖਾਣ, ਤੇ ਓਬਵੀਅਸਲੀ ਇਹ ਜਿਹੜਾ ਬਹੁਤ ਸਵਾਦ ਆ ਸਾਡੇ ਲਈ ਵੀ ਤਿਆਰ ਹੋ ਰਿਹਾ। ਬਥੇਰੀ ਮੈਂ ਗੱਲ ਕਹੀ ਹੈ ਵੀ ਮੇਰੇ ਲਈ ਮਲਾਈ ਨਾ ਪਾਇਓ, ਲੱਸੀ ਪਾਇਓ, ਪਰ ਕਹਿੰਦੇ ਮਲਾਈ ਪਾਉਣੀ ਪਾਉਣੀ ਆ, ਤੇ ਬਸ ਹੁਣ ਤਿਆਰੀ ਚੱਲ ਰਹੀ ਹੈ ਸਾਡੀ ਅੱਗੇ, ਤੁਸੀਂ ਦੇਖੋ। ਆਹ ਦੇਖ ਲਓ ਜੀ, ਖਾਲਸ ਸਾਡੇ ਕੋਲ ਜਿਹੜਾ ਹੈ, ਜੇ ਤੁਹਾਨੂੰ ਪਤਾ ਲੱਗਾ ਕਿ ਅੱਜ ਬਹੁਤੀਆਂ ਲਾਈਵਸ ਨਹੀਂ ਪੈ ਰਹੀਆਂ, ਤੇ ਉਹਦਾ ਮਤਲਬ ਇਹ ਹੋਊਗਾ ਕਿ ਸਿੰਘ ਲੱਸੀ ਪੀ ਕੇ ਆਰਾਮ ਫਰਮਾ ਰਹੇ ਆ, ਫਿਰ ਉਸ ਤੋਂ ਬਾਅਦ ਕਿਸੇ ਨੇ ਤੰਗ ਨਹੀਂ ਕਰਨਾ ਸਾਨੂੰ, ਠੀਕ ਹੈ ਜੀ। ਲਓ ਜੀ, ਪੇੜੇ ਵੀ ਤਿਆਰ ਆ, ਖੋਇਆ ਵੀ ਤਿਆਰ ਆ,
ਆਈਡੈਂਟੀਫਿਕੇਸ਼ਨ ਆ ਜਿਹੜੀ ਕਿ ਪੰਜਾਬ ਦੀ ਔਰ ਪੰਜਾਬੀਆਂ ਦੀ। ਤੇ ਸਿੰਘ ਜੀ ਫਿਰ ਛਕੋ ਤੇ ਸਾਨੂੰ ਨਾਲ ਦੀ ਨਾਲ ਫੀਡਬੈਕ ਦਿਓ ਜਲਦੀ ਨਾਲ। ਸਾਰੇ ਛਕੀਏ ਬਿਲਕੁਲ ਜੀ ਛਕਦੇ ਆ ਤੁਸੀਂ ਪਹਿਲੇ ਪਹਿਲੇ ਬਿਸਮਿਲਾ ਪੜੋ। ਨਹੀਂ ਉਹ ਉਹਨਾਂ ਦਾ ਅਗਲਾ ਗਲਾਸ ਅੱਧਾ ਲੈਣਾ ਉਹਨਾਂ ਨੇ। ਲਓ ਜੀ ਮੈਂ ਲੈਣਾ ਬਸ ਇੱਥੇ ਲੈ ਉੱਥੇ ਰੱਖ ਦਿਓ ਜਰਾ ਬੈਠ ਕੇ। ਹਾਂ ਜੀ ਜੀ ਲਓ ਜੀ ਸਰਦਾਰ ਜੀ ਲੱਗੇ ਆ ਛੱਕਣ ਜੀ ਔਰ ਨਾਲ ਦੀ ਨਾਲ ਜਿਹੜੇ ਆ ਪੇੜੇ ਵੀ। ਨਾਲ ਦੀ ਨਾਲ ਜਿਹੜੀ ਹੈ ਵੀਡੀਓ ਪਲੀਜ਼ ਸ਼ੇਅਰ ਕਰਦੇ ਚੱਲੋ ਤਾਂ ਕਿ ਆਉਣ ਵਾਲੇ ਜਿਹੜੇ ਲੋਕ ਆ ਸਾਡੇ ਉਹ ਵੀ ਜਾਣ ਸਕਣ ਜੀ। ਆਹ ਜਗ੍ਹਾ ਜਿਹੜੀ ਹੈ ਇਹਨੂੰ ਸਿੰਘਪੁਰਾ ਕਿਹਾ ਜਾਂਦਾ ਜੀ। ਠੀਕ ਹੈ ਜੀ ਆਹ ਸਿੰਘਪੁਰਾ ਹੈ ਔਰ ਫਸਟ ਟਾਈਮ ਐਵਰ ਅਸੀਂ ਕਿਸੇ ਸਰਦਾਰ ਨੂੰ ਇੱਥੇ ਲੈ ਕੇ ਆਏ ਹਾਂ ਕਿਸੇ ਸਿੰਘ ਨੂੰ ਲੈ ਕੇ ਆਏ ਹਾਂ ਅਤੇ ਇਹਦਾ ਨਾਂ ਤਾਂ ਹੀ ਰੱਖਿਆ ਕਿ ਸਿੰਘ ਇਜ਼ ਬੈਕ ਇਨ ਸਿੰਘਪੁਰਾ। ਆਹ ਜਿਹੜਾ ਚੌਕ ਹੈ ਇਹ ਜਗ੍ਹਾ ਹੈ ਜਿਹੜੀ ਹੈ ਇਹਨੂੰ ਸਿੰਘਪੁਰਾ ਕਿਹਾ ਜਾਂਦਾ ਔਰ ਆਪਾਂ ਇਸ ਵੇਲੇ ਸਿੰਘਪੁਰੇ 'ਚ ਖਲੋਤੇ ਹੋਏ ਹਾਂ ਔਰ ਸਿੰਘ ਨੂੰ ਲੈ ਕੇ ਆਏ ਹਾਂ ਜੀ ਮੈਲਬਰਨ ਤੋਂ। ਉੱਦਾਂ ਦੇ ਭਾਅ ਜੀ ਜਿਹੜੇ ਆ ਗੁਰਦਾਸਪੁਰ ਦੇ ਹੈ ਠੀਕ ਹੈ ਜੀ ਪਿੱਛੋਂ ਗੁਰਦਾਸਪੁਰ ਦੇ ਹੈ ਲੇਕਿਨ ਮੈਲਬਰਨ ਨੈਸ਼ਨਲ ਹੈ ਆਸਟ੍ਰੇਲੀਆ ਦੇ ਅਤੇ ਲਾਹੌਰ ਆਏ ਸੀ ਵਿਜ਼ਿਟ ਕਰਨ ਲਈ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਇੱਥੇ ਇੰਜੋਏ ਕਰ ਸਕੀਏ ਜੀ। ਬਿਲਕੁਲ ਜੀ ਜ਼ਰੂਰ ਅਸੀਂ ਤੁਹਾਨੂੰ ਉਦੋਂ ਵੀ ਲਾਈਵ ਲੈ ਕੇ ਆਵਾਂਗੇ। ਨਾਲ ਦੀ ਨਾਲ ਹੀ ਪਿੱਛੇ ਨਾਸ਼ਤਾ ਚੱਲ ਰਿਹਾ ਜੀ ਇੱਥੇ ਚਾਹ ਚੱਲ ਰਹੀ ਹੈ ਮਤਲਬ ਕਿ ਮੁਖਤਲਿਫ ਚੀਜ਼ਾਂ ਜਿਹੜੀਆਂ ਨੇ ਉਹ ਮੁਖਤਲਿਫ ਚੀਜ਼ਾਂ ਜਿਹੜੀਆਂ ਨੇ ਆਹ ਦੇਖ ਲਓ ਜੀ ਤੁਸੀਂ ਇੱਕ ਸਿੰਘ ਵਾਸਤੇ ਕਿੰਨੀ ਦੁਕਾਨ ਵਾਲੇ ਜਿਹੜੇ ਆ ਜੁਪੇ ਹੋਏ ਆ ਕਿ ਜਿਹੜੇ ਆ ਸਿੰਘ ਨੂੰ ਇੰਜੋਏ ਕਰਾ ਰਹੇ ਆ ਕਿ ਹਰ ਤਰੀਕੇ ਨਾਲ ਇੰਜੋਏ ਹੋਣਾ ਚਾਹੀਦਾ। ਲਓ ਜੀ ਲਓ ਜੀ ਹੋਰ ਆ ਗਿਆ ਪੂਰਾ ਖੋਇਆ ਆ ਗਿਆ ਜੀ ਉਹਨਾਂ ਨੇ ਕਿਹਾ ਜੀ ਪੂਰੀ ਦੁਕਾਨ ਲੈ ਲਓ। ਹਾਂਜੀ ਜੀ ਬਿਲਕੁਲ ਜੀ ਬਿਲਕੁਲ ਆਹ ਦੇਖ ਲਓ ਜੀ ਆਹ ਜਨਤਾ ਕਿੱਦਾਂ ਇੱਥੇ ਝੁੱਕ ਕੇ ਸਲਾਮ ਕਰਦੀ ਹੈ ਔਰ ਕੋਈ ਬੰਦਾ ਸਰਦਾਰ ਨਹੀਂ ਕਹਿੰਦਾ ਸਰਦਾਰ ਜੀ ਕਹਿੰਦੇ ਆ ਇੱਥੇ ਲੋਕ। ਇਹ ਜਿਹੜੀ ਵੱਡੀ ਗੱਲ ਹੈ ਜਿੱਥੇ ਕਿ ਇੱਕ ਗੁਰਸਿੱਖ ਦੀ ਸਿੱਖੀ ਨੂੰ ਜਿਹੜਾ ਹੈ ਉਹ ਸਲੂਟ ਕੀਤਾ ਜਾਂਦਾ ਉੱਥੇ ਉਹਨੂੰ ਸਰਦਾਰ ਜੀ ਕਿਹਾ ਜਾਂਦਾ। ਜੀ ਤੋਂ ਇਲਾਵਾ ਕੋਈ ਬੰਦਾ ਨਹੀਂ ਬੋਲਦਾ। ਕਿਉਂ ਵੀਰ ਜੀ ਬਿਲਕੁਲ ਜੋ ਭਾਅ ਜੀ ਨੇ ਕਿਹਾ ਵਾ ਅਜੇ ਤੱਕ ਜਿੰਨੇ ਵੀ ਵੀਰਾਂ ਨੂੰ ਮਿਲੇ ਆ ਹਰ ਬੰਦਾ ਹੱਥ ਮਿਲਾਉਂਦਾ ਵਾ ਜੱਫੀ ਪਾ ਕੇ ਮਿਲਣਾ ਚਾਹੁੰਦਾ ਸਰਦਾਰ ਜੀ ਹਰ ਬੰਦਾ ਆਓ ਚਾਹ ਪੀਏ ਕੀ ਖਿਦਮਤ ਕਰੀਏ ਕੁਛ ਛਕੋ ਤੇ ਅਸੀਂ ਮਤਲਬ ਕੱਲ ਵੀ ਨਾ ਨਾ ਕਰਦੇ ਥੱਕ ਗਏ ਤੇ ਜਿਹੜਾ ਵੀ ਹੈ ਕਿਉਂਕਿ ਨਾ ਹੁਣ ਕਰਨੀ ਤੇ ਪੈਂਦੀ ਹੈ ਹਰ ਥਾਂ ਖਾ ਪੀ ਨਹੀਂ ਸਕਦੇ ਪਰ ਆਹ ਦੇਖੋ ਹੁਣ ਵਧੀਆ ਬਹੁਤ ਵਧੀਆ ਲੱਸੀ ਹੈ ਵੀਰੋ ਬਹੁਤ ਵਧੀਆ ਲੱਸੀ ਆ ਪੇੜਾ ਮੈਂ ਟਰਾਈ ਕਰ ਲਿਆ ਤੁਸੀਂ ਵੀ ਛਕੋ ਪੇੜਾ ਮੇਰੀ ਹੁਣ ਖੋਏ ਦੀ ਵਾਰੀ ਆ। ਮੈਨੂੰ ਪਤਾ ਤੁਸੀਂ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਗੱਲ ਕਰੀਏ ਪਰ ਮਾਫ਼ ਕਰਨਾ ਮੇਰੀ ਹੁਣ ਮਜਬੂਰੀ ਆ ਮੈਂ ਖੋਆ ਖਾਣਾ ਵਾ ਇਸ ਕਰਕੇ ਮੈਂ ਭਾਜੀ ਨੂੰ ਵਾਪਸ ਮਾਈਕ ਦੇਣ ਲੱਗਾ ਤੇ ਆਪਣਾ ਜਿਹੜੀ ਮੇਰੀ ਫੁੱਲ ਕੰਸਨਟ੍ਰੇਸ਼ਨ ਆ ਉਹ ਲੱਸੀ ਤੇ ਖੋਏ ਤੇ ਹੋ ਸਕੇ। ਠੀਕ ਹੈ ਜੀ ਆ ਲਓ ਜੀ ਤੁਸੀਂ ਕਰੋ ਭਾਜੀ ਨਾਲ ਗੱਲ। ਹਾਂਜੀ ਜੀ ਤੁਹਾਨੂੰ ਦੱਸਦੇ ਆ ਖਾ ਕੇ ਖਾਣ ਤੋਂ ਬਾਅਦ ਸ਼ੁੱਧਤਾ ਦੇ ਬਾਰੇ ਖਾਸ ਕਰਕੇ ਜਿਹੜਾ ਟੇਸਟ ਆ ਰਿਚ ਟੇਸਟ ਆ ਇੱਥੇ ਦਾ ਉਹਦੇ ਮੁਤਲਕ ਅਸੀਂ ਨਾਲ ਨਾਲ ਗੱਲ ਕਰਾਂਗੇ ਜੀ। ਬਿਲਕੁਲ ਜੀ ਆਹ ਦੇਖ ਲਓ ਤੁਸੀਂ ਬੱਚਾ ਜਿਹੜਾ ਕਿ ਕੋਈ ਮੱਖੀ ਨਾ ਅਜੇ ਲੱਗੇ। ਠੀਕ ਹੈ ਜੀ ਅਸੀਂ ਕਿਸੇ ਦੁਕਾਨਦਾਰ ਨੂੰ ਕੁਛ ਨਹੀਂ ਕਿਹਾ ਕਿੱਦਾਂ ਨਹੀਂ ਕਿਹਾ ਉਹ ਭਾਈ ਸਾਹਿਬ ਦੇਖ ਲਓ ਉਮਰ ਦੇ ਵਿੱਚ ਕਿੰਨੇ ਵੱਡੇ ਆ ਲੇਕਿਨ ਸਿਰਫ ਸਿਰਫ ਮਹਿਮਾਨ ਨਵਾਜ਼ੀ ਕਰਕੇ ਕਿ ਕੋਈ ਚੀਜ਼ ਦੀ ਥੋੜ੍ਹ ਨਾ ਹੋਵੇ। ਦੁਕਾਨ ਦੇ ਚਾਰ ਬੰਦੇ ਉਹਨਾਂ ਨੇ ਇੱਕ ਸਿੰਘ ਵਾਸਤੇ ਖਿਲਾਰੇ ਹੋਏ ਆ ਇਸ ਵੇਲੇ। ਜਸਪ੍ਰੀਤ ਵੀਰ ਜੀ ਆ ਜਾਓ ਤੁਸੀਂ ਵੀ ਜਸਪ੍ਰੀਤ ਵੀਰ ਜੀ ਦੇਖ ਲਓ ਆਹ ਦੇਖ ਲਓ ਇੱਕ ਸਾਬਤ ਸੂਰਤ ਗੁਰਸਿੱਖ ਦੀ ਕਿੰਨੀ ਸੇਵਾ ਹੋ ਰਹੀ ਹੈ ਤੁਹਾਨੂੰ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਜਸਪ੍ਰੀਤ ਵੀਰ ਜੀ ਯੂ ਐਸ ਏ ਤੋਂ ਆ ਜਾਓ ਸਾਡੇ ਹਾਜੀ ਸਾਹਿਬ ਵੀ ਬੈਠੇ ਹੋਏ ਨੇ ਨਾਲ
ਬਹੁਤ ਅੱਛੀ ਵਧੀਆ ਟੀਮ ਹੈ ਜੀ ਇਹ ਗੋਸੀਆ ਮਿਲਕ ਸ਼ਾਪ ਕਸੂਰੀ ਫਲੂਦਾ ਸ਼ਾਪ ਇਹਨਾਂ ਦਾ ਬਹੁਤ ਵਧੀਆ ਕੰਮ ਹੈ ਜੀ ਐਕਸੀਲੈਂਟ ਵੈਰੀ ਨਾਈਸ ਮੈਂ ਇਹੀ ਕਹਾਂਗਾ ਆਲ ਕ੍ਰੈਡਿਟ ਗੋਸ ਟੂ ਦੀ ਓਨਰ ਕਿ ਉਹਨਾਂ ਨੇ ਬਹੁਤ ਜ਼ਿਆਦਾ ਖੋਇਆ ਤੁਸੀਂ ਤਿਆਰ ਕਰਦੇ ਹੋ ਬੱਲੇ ਜੀ ਆਹ ਵੀਰ ਜੀ ਤੁਸੀਂ ਦੇਖੋ ਜੀ ਪੂਰਾ ਹਾਈਜੀਨਿਕਲੀ ਜਿੱਦਾਂ ਗਵਰਨਮੈਂਟ ਆਫ ਪੰਜਾਬ ਨੇ ਫੂਡ ਅਥਾਰਟੀ ਨੇ ਅੱਜ ਕੱਲ੍ਹ ਇੱਕ ਲਾਅ ਰੱਖਿਆ ਹੋਇਆ ਕਿ ਖੁੱਲ੍ਹੇ ਵਾਲ ਕਰਕੇ ਤੁਸੀਂ ਖਾਣ ਪੀਣ ਦਾ ਕੰਮ ਨਹੀਂ ਕਰ ਸਕਦੇ ਤਾਂ ਤੁਸੀਂ ਦੇਖ ਲਓ ਕਿ ਉਹ ਭਾਅ ਜੀ ਨੇ ਸਿਰ ਪੂਰਾ ਢੱਕਿਆ ਹੋਇਆ ਆਹ ਬੱਚੇ ਨੂੰ ਤੁਸੀਂ ਦੇਖ ਲਓ ਇਹ ਵੀ ਸ਼ੋਪ 'ਤੇ ਹੀ ਨਾਲ ਹੁੰਦਾ ਇਹਨਾਂ ਦਾ ਬੇਟਾ ਅਤੇ ਉਹ ਵੀ ਦੇਖ ਲਓ ਤੁਸੀਂ ਪੂਰਾ ਸਿਰ ਢੱਕਿਆ ਅੰਦਰ ਉਹ ਵੀਰ ਜਿਹੜਾ ਲੱਸੀ ਬਣਾ ਰਿਹਾ ਬਾਕੀ ਜਿਹੜੀ ਨਵੀਂ ਜਨਰੇਸ਼ਨ ਆ ਉਹਦੇ ਲਈ ਇੱਕ ਗੱਲ ਦੱਸਣੀ ਆ ਉਹਨਾਂ ਨੂੰ ਲੱਗੂਗਾ ਕਿ ਕਿੱਦਾਂ ਅਨਹਾਈਜੀਨਿਕ ਜਿਹਾ ਖਾ ਰਹੇ ਆ ਪਰ ਜਿਹੜਾ ਅਸਲੀ ਮਜ਼ਾ ਵਾ ਉਹ ਉਦੋਂ ਹੀ ਮਜ਼ਾ ਆਉਂਦਾ ਜਦੋਂ ਮੁੱਛਾਂ ਦੇ ਉੱਤੇ ਨਾਲ ਮਲਾਈ ਲੱਗੀ ਹੋਵੇ ਅਤੇ ਲੱਸੀ ਲੱਗੀ ਹੋਵੇ ਇਹ ਬਜ਼ੁਰਗ ਜਾਣਦੇ ਆ ਕਿਉਂ ਜੀ ਬਜ਼ੁਰਗ ਹਾਂ ਆ ਲਓ ਜੀ ਭਾਅ ਜੀ ਠੀਕ ਹੈ ਜੀ ਹੋ ਰਿਹਾ ਇੰਜੋਏ ਜੀ ਪੂਰਾ ਆਨੰਦ ਲਿਆ ਜਾ ਰਿਹਾ ਜੀ ਖਾਣ ਪੀਣ ਦਾ ਪੇੜੇ ਖੋਇਆ ਛਕਿਆ ਜਾ ਰਿਹਾ ਨਾਲ ਅੱਜ ਸਾਡਾ ਬ੍ਰੇਕਫਾਸਟ ਕਹਿ ਲਓ ਤੁਸੀਂ ਸਵੇਰ ਦਾ ਜਿਹੜਾ ਉਹ ਇਹੀ ਸੀ ਔਰ ਚਾਹੀਏ ਕਿ ਇੱਕ ਮਿਲਕ ਪ੍ਰੋਡਕਟ ਇੱਕ ਔਰਗੈਨਿਕ ਪ੍ਰੋਡਕਟ ਔਰ ਕਹਿ ਲਓ ਕਿ ਪਿਓਰ ਵੈਜ ਆਪਸ਼ਨ ਜਿਹੜਾ ਉਹਦੇ ਵਿੱਚ ਰਹਿੰਦੇ ਹੋਏ ਤੁਸੀਂ ਇੱਕ ਪੂਰਾ ਪ੍ਰੋਟੀਨ ਜਿਹੜੀ ਹੈ ਕੈਲਸ਼ੀਅਮ ਜਿਹੜੀ ਹੈ ਉਹ ਤੁਸੀਂ ਲੈ ਸਕਦੇ ਹੋ ਅਤੇ ਉਹ ਇਹੀ ਚੀਜ਼ ਆ ਜਿਹੜੀ ਕਿ ਤੁਸੀਂ ਮਤਲਬ ਕਿ ਮਿਲਕ ਪ੍ਰੋਡਕਟ ਕਹਿੰਦੇ ਆ ਜਿਹਨੂੰ ਉਹ ਤੁਸੀਂ ਲਓ ਤਾਂ ਜ਼ਿਆਦਾ ਬਿਹਤਰ ਹੋਏਗਾ ਤੁਹਾਡੇ ਲਈ ਪਲੀਜ਼ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਚੱਲੋ ਤਾਂ ਕਿ ਆਪਾਂ ਇਹ ਮੈਸੇਜ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਦੇ ਸਕੀਏ ਜਿਹੜੇ ਵੀ ਲੋਕ ਲਾਹੌਰ ਆਉਣ ਪਾਕਿਸਤਾਨ ਆਉਣ ਚਾਹੇ ਕਿਸੇ ਕੋਲ ਵੀ ਆਉਣ ਕਿਸੇ ਵੀ ਏਜੰਟ ਦੇ ਥਰੂ ਆਉਣ ਥੈਂਕ ਯੂ ਸ਼ੇਬ ਥੈਂਕ ਯੂ ਰਵਿੰਦਰ ਵੀਰ ਜੀ ਥੈਂਕ ਯੂ ਸਿੰਘਪ੍ਰੀਤ ਜੀ ਥੈਂਕ ਯੂ ਬਹੁਤ ਸ਼ੁਕਰੀਆ ਅਤੇ ਸਿੰਘ ਸਾਹਿਬ ਦੀ ਜਿਹੜੀ ਹੈ ਉਹ ਸੇਵਾ ਚੱਲ ਰਹੀ ਹੈ ਜੀ ਅਸੀਂ ਰਾਣਾ ਤੇਰੇ ਕੋਲ ਆ ਜਾਣਾ ਚੁੱਪ ਕਰਕੇ ਫੈਸਲਾਬਾਦ ਤਿਆਰੀ ਕਰਕੇ ਰੱਖ ਸਾਗ ਸੁਗ ਪਕਾ ਕੇ ਰੱਖ ਮੱਕੀ ਦੀਆਂ ਰੋਟੀਆਂ ਗੰਨੇ ਦੀ ਰੋਹ ਦੀ ਖੀਰ ਇਹ ਸਾਰੀਆਂ ਖਾਣੀਆਂ ਰਾਣਾ ਪੰਜਾਬੀ ਲਹਿਰ ਦੇ ਵੀ ਆ ਜਾਣਾ ਅਸੀਂ ਹਾਂ ਵੇਖ ਲਓ ਸਿੰਘ ਜੀ ਕਹਿ ਰਹੇ ਕਿ ਕਹਿੰਦੇ ਫੇਰ ਨਾ ਕਹਿਣਾ ਕਿ ਮੌਕਾ ਨਹੀਂ ਦਿੱਤਾ ਕਹਿੰਦੇ ਜੀ ਇੱਕੋ ਹੀ ਗਲਾਸ ਪੀ ਕੇ ਟਿਊਨ ਹੋ ਗਏ ਬਿਲਕੁਲ ਜੀ ਰਾਣਾ ਕੋਸ਼ਿਸ਼ ਕਰਾਂਗੇ ਤੁਹਾਨੂੰ ਕਿ ਤੁਹਾਨੂੰ ਆ ਕੇ ਜੀ ਬਿਲਕੁਲ ਜੀ ਪੰਜਾਬੀ ਖੁਰਾਕ ਦਾ ਕੋਈ ਮੁਕਾਬਲਾ ਨਹੀਂ ਹੈ ਔਰ ਆਪਾਂ ਗਾਏ ਬਗਾਏ ਤੁਹਾਨੂੰ ਜਿੱਥੇ ਵੀ ਸਾਨੂੰ ਔਰਗੈਨਿਕ ਔਰ ਚੰਗੀਆਂ ਚੀਜ਼ਾਂ ਮਿਲੀਆਂ ਉਹ ਤੁਹਾਡੇ ਨਾਲ ਅਸੀਂ ਡਿਸਕਸ ਕਰਾਂਗੇ ਤੁਹਾਨੂੰ ਦਿਖਾਵਾਂਗੇ ਔਰ ਪਲੀਜ਼ ਮੈਂ ਫਿਰ ਇਹੀ ਕਹਾਂਗਾ ਕਿ ਰਿਕੁਐਸਟ ਇੱਕੋ ਹੀ ਹੈ ਕਿ ਪੰਜਾਬ ਦਾ ਪੰਜਾਬ ਔਰ ਪਾਕਿਸਤਾਨ ਵੱਲੋਂ ਇੱਕ ਮੁਹੱਬਤ ਦਾ ਮੈਸੇਜ ਹੈ ਪਿਆਰ ਦਾ ਮੈਸੇਜ ਹੈ ਇਸ ਮੈਸੇਜ ਨੂੰ ਪਲੀਜ਼ ਹੁਣ ਅੱਗੇ ਸ਼ੇਅਰ ਕਰਨਾ ਤੁਹਾਡਾ ਕੰਮ ਹੈ ਸਾਡਾ ਕੰਮ ਸੀ ਇਸ ਚੀਜ਼ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ ਹੁਣ ਤੁਹਾਡਾ ਕੰਮ ਹੈ ਕਿ ਇਸ ਚੀਜ਼ ਨੂੰ ਅੱਗੇ ਜਿਹੜਾ ਮੈਸੇਜ ਜਿੰਨਾ ਵੀ ਹੋ ਸਕਦਾ ਹੈ ਇਹਨੂੰ ਤੁਸੀਂ ਹੁਣ ਸ਼ੇਅਰ ਕਰ ਲਵੋ ਹਾਂਜੀ ਸਰ ਤਾਂ ਫਿਰ ਤੁਹਾਨੂੰ ਕਿਹਾ ਸੀਗਾ ਕਿ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਆਵਾਂਗਾ ਠਾ ਕਰਕੇ ਕੋਈ ਥੋੜ੍ਹੇ ਜਿੰਨੇ ਦਿਨ ਪਹਿਲੇ ਮੈਂ ਤੁਹਾਨੂੰ ਪਾਈ ਸੀਗੀ ਔਰ ਪਾ ਕੇ ਤੁਹਾਨੂੰ ਮੈਂ ਦੱਸ ਰਿਹਾ ਸੀ ਕਿ ਮੈਂ ਕਿੱਦਾਂ ਲਾਈਵ ਆਵਾਂਗਾ ਔਰ ਇੱਕ ਨਿਊ ਸਟਾਈਲ ਦੇ ਵਿੱਚ ਆਵਾਂਗਾ ਹੁਣ ਮੇਰਾ ਖਿਆਲ ਹੈ ਤੁਹਾਨੂੰ ਜਿਹੜੀ ਵਾਇਸ ਦਾ ਪ੍ਰੋਬਲਮ ਆਉਂਦਾ ਸੀ ਵਾਇਸ ਦਾ ਪ੍ਰੋਬਲਮ ਹੁਣ ਬਿਲਕੁਲ ਟੋਟਲੀ ਕਲੀਅਰ ਹੋ ਜਾਏਗਾ ਕਿਉਂਕਿ ਆਪਾਂ ਐਕਸਟਰਨਲ ਮਾਈਕ ਜਿਹੜਾ ਉਹਨੂੰ ਯੂਜ਼ ਕੀਤਾ ਕਰਾਂਗੇ ਸਿੰਘ ਸਾਹਿਬ ਕੁਛ ਕਹਿਣਾ ਚਾਹੁੰਦੇ ਹੈ ਇਹਨਾਂ ਦਾ ਮੈਸੇਜ ਜ਼ਰਾ ਸੁਣ ਲਓ ਮੇਰਾ ਹੁਣ ਟਾਈਮ ਆ ਗਿਆ ਜੀ ਮੈਂ ਸ਼ਕ ਸ਼ਕਾ ਲਿਆ ਵਾ ਅਤੇ ਹੁਣ ਮੈਂ ਫੀਡਬੈਕ ਬੈਕ ਦੇਣ ਦਾ ਟਾਈਮ ਆ ਗਿਆ ਵਾ ਅਤੇ ਮੈਂ ਇਹਨਾਂ ਨੂੰ ਬਹੁਤ ਕਿਹਾ ਸੀ ਕਿ ਮੈਂ ਮਲਾਈ ਨਹੀਂ ਖਾਣੀ ਮੈਨੂੰ ਬਸ ਲੱਸੀ ਲਿਆ ਕੇ ਦਿਓ ਅਤੇ ਉਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਅਤੇ ਹੁਣ ਮੈਂ ਖੁਸ਼ ਹਾਂ ਕਿ ਉਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਬਹੁਤ ਹੀ ਸਵਾਦ ਸੀਗੀ ਮਲਾਈ ਮਜ਼ਾ ਆ ਗਿਆ ਪੂਰਾ ਹੁਣ ਮੈਂ ਡਕਾਰ ਵੀ ਮਾਰ ਸਕਦਾ ਵਾਂ ਪੂਰਾ ਰੱਜ ਗਿਆ ਮੈਂ ਖੁਸ਼ ਹੋ ਗਿਆ ਵਾਂ ਦਿਲੋਂ ਮੇਰਾ ਹੁਣ ਢਿੱਡ ਵੀ ਖੁਸ਼ ਹੈ ਅਤੇ ਦਿਲ ਵੀ ਖੁਸ਼ ਹੈ ਠੀਕ ਹੈ ਜੀ ਅਤੇ ਆਹ ਵੀਰ ਜੀ ਨਾਲ ਹੀ ਕਰੋ ਗੱਲ ਹਾਂਜੀ ਜੀ ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਅਤੇ ਫਿਰ ਮਿਲਦੇ ਹਾਂ ਕਿਸੇ ਹੋਰ ਪੁਆਇੰਟ ਦੇ ਨਾਲ ਰੱਬ ਰਾਖਾ ਬਟਨ ਦਾ ਸੈਂਡ ਕਰ ਦੇ ਸਟਾਪ ਕਰ ਦੇਂਗੇ ਨਾ ਹਾਂ ਫਿਨਿਸ਼